गुरु प्यारे पिछले तकरीबन एक हफ्ते तो गुरु नानक साहब जी की वड्याई के गीत सारे ही संसार के गाए जा रहे हैं। एक शब्द भाई साहब भाई गुरदास जी ने गाव्या, कह लगे बाबे नानक ने जिथे जिथे अपने मुबारक चरण पा दिते अज उस स्थान पूजन लायक हो गया। जिथे बाबा पैर धरे इत्थे गुरु नानक साहब जी ने शब्द रूप पैर चरण पाए ने, अज आप इत्थे सारे इस स्थान नूं नमस्कार कर रहे हैं। क्योंकि गुरु नानक साहब जी जो साढ़े वास्ते एक सच ते शब्द का उपदेश दे के गए, सानू शब्द ना जोड़ के गए है। भाई साहब जी ने भी थोड़ी जी विचार दिखी, मैं ये संबंध च अगे तुरा। गुरु साहब ने शब्द के राही सानू उपदेश दे के अज साढ़े विच गुरु नानक साहब जी शब्दा रूप विच विराजमान। भाई गुरदास जी कहते जिथे जिथे बाबे ने पैर रखिया उस स्थान पूजन लायक हो गया, उस स्थान नूं पूजिया गया। जिथे रखियो, मैं विचार आरंभ करन तो पहला एक छोटी जी बेनती करदे आं, मक्के दी धरती ते जिहड़ियां चार गल्लां कदी नहीं हो सकियां ते ना उस तों बाद होईयां, उह मेरे बाबे नानक ने कराईयां ने। मैं विचार आरंभ करन तो पहला एक छोटी जी बेनती कर दिया कि गुरु नानक साहब जी की पूजा कितों तक है। अज साडा प्रचार का दायरा सौड़ा हो गया, इस करके क्योंकि बहुते मैं कॉन्ट्रोवर्सी वाली बात नहीं करना चाहता, पर बड़ा दुख आता है जदों उस बाबे नानक की वड्याई नूं असीं नहीं कर सकते। जे बाबे नानक की वड्याई करांगे, अज का प्रचारक कहिंदा है जी शरीर की गल करदे, वो भले ओ इह समझीए जिहड़े लोग अकाल दे पुजारी सन उन्हां नूं निरंकार का पुजारी बनाउंदिआं दस जामे लगे है। अकाल की पुजारी दुनिया सी, दुनिया अकाल नूं मन्नदी सी। गाहे बगाहे मुसलमान भावें कहिंदा मैं मूर्ति नूं मन्नदा नहीं, पर कदी जिहड़े मक्के जांदे ने उन्हां नूं पुछ के वेखो, उत्थे एक पत्थर है उहदी परिक्रमा करके उहनूं चुम्मदे है। कोई डायरैक्ट पत्थर नूं मन लिया, कोई इनडायरैक्ट मन रिहा है, कोई सीधा मूर्ति अगे मत्था टेक रहा है, कोई घूम के टेक रहा है। आकार दे पुजारियां नूं निरंकार दा पुजारी गुरु नानक साहिब ने अपने पैरां मुबारक चरणा नाल 50,000-60,000 किलोमीटर पैंडा तुर के तय करके आकार तो निरंकार नाल जोड़िया। वो भले वो आकार च कुछ नहीं जिल बना, बाणी च वार वार सानू वार वार उपदेश दिता गया, जो पाथर की पाही पाए ताकि काल अजाई जाए, वार वार कह के। मैं मक्के की बात कर रहा सर, गुरु नानक साहब ने वेखो चार चीजा। अज साडा सब तो वध जोर ही इस गल ते लगा पिया, कोई कहिंदा मग्गा फेरिया, कोई कहिंदा नहीं फेरिया। ध्यान नाल पढ़ो, तुसीं आप कहोगे फिर गया मग्गा। सब तो वध जोर ही इस गल ते लगा पिया। मैं इत्थे बैठ के कह गया बाबे नानक ने मग्गा घुमाता जदों जीवन काजी ने लत्तों पढ़ के लिसिया, मग्गा फिर गया जी। मेरे तो बाद कोई होर वीर आएगा कहेगा जी नहीं साइंस इस गल नूं नहीं मनदी, पर जिहड़ियां विचारधारावां गुरु ने दित्तियां ने उन्हां तों कोई मुनकर नहीं हो सकता। किवें होवांगे? पहली बात, मक्के अंदर, मक्के दी धरती ते कोई गैर मुसलमान नहीं जा सकता। जिहड़े वीर मक्के जांदे ने, मुसलमान वीर जांदे ने, कदी उन्हां नूं पुछ के वेख्यो, मक्के शुरू होण तों पहलां तख्तियां ते लिखिया जांदा है जिहड़ा मुसलमान है केवल एंट्री उहदी है, इस्लाम तो बाद नो एंट्री है। इस्लामी नूं केवल एंट्री है। अज मैनूं माफ कर देना, इस शब्द मैनूं वरतने पैणे ने, अज दे समें ते मक्के की धरती ते एंट्री लैण वास्ते कलमे पढ़ा के सुन्नत चैक कराई जांदी है, फिर मक्के वाड़िया जांदा है।
ਖੈਰ ਉਦੋਂ ਇਹ ਸਮਾਂ ਨਹੀਂ ਸੀ। ਹੁਣ ਇਹ ਤੋਂ ਵੱਧ ਮੱਕਾ ਕੀ ਫਿਰ ਸਕਦਾ ਹੈ ਇੱਕ ਗੁਰੂ ਨਾਨਕ ਸ਼ਬਦ ਦਾ ਹੋਕਾ ਦੇਣ ਵਾਸਤੇ ਜਿੱਥੇ ਮੁਸਲਮਾਨ ਤੋਂ ਦੂਸਰਾ ਜਾ ਹੀ ਨਹੀਂ ਸੀ ਸਕਦਾ ਗੁਰੂ ਨਾਨਕ ਦੇ। ਇਸ ਤੋਂ ਵੱਧ ਮੱਕਾ ਹੋਰ ਕੀ ਫਿਰੇਗਾ। ਫਿਰ ਅੱਜ ਤੱਕਰਾਂ ਮੱਕੇ ਦੀ ਧਰਤੀ 'ਤੇ ਕਦੀ ਵੀ ਕੋਈ ਗ੍ਰੰਥ ਬਿਨਾਂ ਕੁਰਾਨ ਮਜੀਦ ਕੁਰਾਨ ਸ਼ਰੀਫ ਤੋਂ ਬਿਨਾਂ ਕੋਈ ਗ੍ਰੰਥ ਨਹੀਂ ਖੁੱਲਿਆ। ਇਹ ਮੁਹੰਮਦ ਹਜ਼ਰਤ ਮੁਹੰਮਦ ਸਾਹਿਬ ਨੇ ਇਸ ਮੱਕੇ ਨੂੰ ਵਸਾਇਆ ਸੀ 612 'ਚ। 360 ਬੁੱਤ ਸਨ ਇਸ ਮੱਕੇ 'ਚ। ਧਿਆਨ ਦੇਣ ਯੋਗ ਬਾਤ ਹੈ, ਆਪਾਂ ਵਡਿਆਈ ਗੁਰੂ ਨਾਨਕ ਸਾਹਿਬ ਦੀ ਕਰਨ ਵਾਸਤੇ ਇਕੱਤਰ ਹੋਈ। 360 ਬੁੱਤ ਸਨ ਇਸ ਮੱਕੇ ਵਿੱਚ। ਹਜ਼ਰਤ ਮੁਹੰਮਦ ਸਾਹਿਬ ਨੇ ਇਸ ਮੱਕੇ 'ਚੋਂ ਸਾਰੇ ਬੁੱਤ ਬਾਹਰ ਕੱਢ ਕੇ ਇੱਕ ਸੁਭਾਵਿਕ ਬਾਤ ਮੁਸਲਮਾਨ ਵੀਰਾਂ ਨੂੰ ਕਹੀ। ਕਹਿਣ ਲੱਗੇ ਅੱਜ ਤੋਂ ਬਾਅਦ ਇਹ ਰੱਬ ਦੀ ਖੁਦਾ ਦੀ ਇਬਾਦਤ ਕਰਨ ਵਾਸਤੇ ਖੁਦਾ ਦਾ ਇਬਾਦਤ ਖਾਨਾ ਹੈ, ਅੱਜ ਤੋਂ ਬਾਅਦ ਇਹ ਬੁੱਤ ਖਾਨਾ ਨਹੀਂ ਹੈ। ਕੇਵਲ ਖੁਦਾ ਦੀ ਇਬਾਦਤ ਕਰਨ ਵਾਸਤੇ ਅੱਜ ਤੋਂ ਬਾਅਦ ਇਹ ਖੁਦਾ ਦਾ ਘਰ ਬਣ ਗਿਆ। ਮੁਸਲਮਾਨ ਵੀਰਾਂ ਨੇ ਇੰਨੀ ਬਾਤ ਨੂੰ ਪਕੜ ਲਿਆ, ਕਹਿ ਦਿੱਤਾ ਖੁਦਾ ਕੇਵਲ ਮੱਕੇ 'ਚ ਹੈ, ਹੋਰ ਕਿਤੇ ਨਹੀਂ ਹੈ। ਅੱਲੋ ਇੱਕ ਮਸੀਤ ਵਸਤ ਹੈ, ਪਸ਼ਚਮ ਲੈ ਲਿਆ ਮੁਕਾਮ ਕਿ ਕੇਵਲ ਇੱਕੋ ਹੀ ਅੱਲਾ ਮਸੀਤ 'ਚ ਵਸਦਾ ਹੈ, ਉਸ ਪਸ਼ਚਮ ਵਾਲੇ ਪਾਸੇ ਦੂਸਰੇ ਪਾਸੇ ਹੈ ਹੀ ਕੋਈ ਨਹੀਂ। ਪਰ ਗੁਰੂ ਨਾਨਕ ਸਾਹਿਬ ਵੇਖੋ ਮੱਕਾ, ਗੁਰੂ ਨਾਨਕ ਸਾਹਿਬ ਦੀ ਮੱਤ 'ਚ ਕਿਵੇਂ ਫਿਰਿਆ। ਅਸੀਂ ਚਲੋ ਨਾ ਮੰਨੋ, ਤੁਸੀਂ ਸਾਇੰਸ ਤੁਸੀਂ ਅੱਗੇ ਰੱਖ ਲਵੋ, ਪਰ ਇਸ ਵਿਚਾਰਧਾਰਾ ਨੂੰ ਅਸੀਂ ਕਦੀ ਵੀ ਚੈਲੰਜ ਨਹੀਂ ਕਰ ਸਕਦੇ। ਕਦੀ ਕੋਈ ਦੱਸ ਦੇਵੇ ਕਿ ਇਸਲਾਮ ਧਰਮ ਦੇ ਕੁਰਾਨ ਮਜੀਦ ਦੇ ਕੁਰਾਨ ਸ਼ਰੀਫ ਤੋਂ ਬਿਨਾਂ ਕੋਈ ਗ੍ਰੰਥ ਉੱਥੇ ਖੁੱਲਿਆ ਹੋਵੇ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਪੁੱਛਣ ਖੋਲ ਕਿਤਾਬ ਨੂੰ, ਬਾਬਾ ਜਿਹੜੀ ਕਿਤਾਬ ਤੇਰੇ ਕੋਲ ਹੈ ਇਹ ਖੋਲ ਕੇ ਦੱਸ। ਪੁੱਛਣ ਗੱਲ ਇਮਾਨ ਦੀ, ਸਾਰੇ ਕਾਜੀ ਮੁਸਲਮਾਨ ਇਕੱਠੇ ਹੋ ਕੇ ਆਪ ਕਹਿ ਰਹੇ ਆ ਬਾਬਾ ਜਿਹੜੀ ਕਿਤਾਬ ਤੇਰੇ ਕੋਲ ਹੈ ਖੋਲ ਕੇ ਦੱਸ, ਇਹਦੇ 'ਚੋਂ ਸੱਚ ਦੀ ਗੱਲ ਦੱਸ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਅਤੇ ਬਾਬੇ ਨਾਨਕ ਨੇ ਉੱਥੇ ਫਿਰ ਕਿਤਾਬ ਖੋਲ੍ਹੀ। ਕਿਹੜੀ ਕਿਤਾਬ ਜੀ? ਜਿਹੜੀ ਭਾਈ ਗੁਰਦਾਸ ਜੀ ਕਹਿੰਦੇ ਨੇ ਆਸਾ ਹੱਥ ਕਿਤਾਬ ਕੱਚ, ਜਿਹੜੀ ਕਿਤਾਬ ਗੁਰੂ ਨਾਨਕ ਸਾਹਿਬ ਜੀ ਹਰ ਸਮੇਂ ਬਾਣੀ, ਆਹ ਬਾਣੀ, ਇਹ ਪਾਵਨ ਬਾਣੀ ਗੁਰੂ ਨਾਨਕ ਸਾਹਿਬ ਦੇ ਕੋਲ ਸੀ। ਉਦੋਂ ਜਿੱਥੇ ਜਾਂਦੇ ਸਨ ਸ਼ਬਦ ਦਾ ਉਤਾਰਾ ਹੁੰਦਾ ਸੀ, ਭਗਤ ਬਾਣੀ ਇਕੱਠੀ ਕੀਤੀ ਜਾਂਦੀ ਸੀ। ਇਹ ਬਾਣੀ ਮੱਕੇ ਦੀ ਧਰਤੀ 'ਤੇ ਜਾ ਕੇ ਖੁੱਲ੍ਹੀ ਹੈ, ਇਹਦੇ ਤੋਂ ਪਹਿਲਾਂ ਕਦੀ ਕੋਈ ਗ੍ਰੰਥ ਜਾਂ ਇਹਦੇ ਤੋਂ ਬਾਅਦ ਕੋਈ ਗ੍ਰੰਥ, ਗੈਰ ਮੁਸਲਮਾਨ ਦਾ ਕੋਈ ਗ੍ਰੰਥ ਨਹੀਂ ਮੱਕੇ ਦੀ ਧਰਤੀ 'ਤੇ ਖੁੱਲ੍ਹਿਆ। ਇਹ ਵਡਿਆਈ ਹੈ ਗੁਰੂ ਦੀ। ਅਗਲੀ ਬਾਤ, ਜਿਸ ਮੱਕੇ ਦੀ ਧਰਤੀ 'ਤੇ ਹਜ਼ਰਤ ਮੁਹੰਮਦ ਸਾਹਿਬ ਦੀ ਵੀ ਕੋਈ ਨਿਸ਼ਾਨੀ ਨਾ ਰੱਖੀ ਗਈ ਹੋਵੇ, ਉਸ ਮੱਕੇ ਦੀ ਧਰਤੀ 'ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਧਰੀ ਨਿਸ਼ਾਨੀ ਗੌਸ ਦੀ, ਮੱਕੇ ਅੰਦਰ ਪੂਜ ਕਰਾਈ, ਅੱਜ ਉਸ ਮੱਕੇ ਦੀ ਧਰਤੀ 'ਤੇ ਗੁਰੂ ਨਾਨਕ ਸਾਹਿਬ ਦੀ ਖੜਾਂ ਪਈ ਹੈ। ਜਿਹੜੀ ਗੁਰੂ ਨਾਨਕ ਸਾਹਿਬ ਦੀ ਖੜਾਂ ਅੱਜ ਮੱਕੇ ਦੀ ਧਰਤੀ 'ਤੇ ਪਈ ਹੈ, ਉੱਥੇ ਪੂਜਾ ਹੁੰਦੀ ਹੈ, ਇਹ ਬਾਤ ਕਦੀ ਨਹੀਂ ਹੋਈ ਅਤੇ ਨਾ ਹੋਵੇਗੀ। ਇਹ ਮੱਕਾ ਨਹੀਂ ਫਿਰਿਆ ਤਾਂ ਹੋਰ ਦੱਸੋ ਕਿਵੇਂ ਫਿਰੇਗਾ। ਫਿਰ ਗੁਰੂ ਸਾਹਿਬ ਨੇ ਆਖਿਆ, ਕਹਿਣ ਲੱਗੇ ਜਿੱਥੇ ਕੇਵਲ ਗੱਲ ਇਮਾਨ ਦੀ ਹੁੰਦੀ ਹੈ ਉੱਥੇ ਧੰਨ। ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸ਼ੁਭ ਅਮਲਾਂ ਵਾਜੋਂ ਦੋਨੋਂ ਰੋਈ। ਇਹ ਵਡਿਆਈ ਗੁਰੂ ਨਾਨਕ ਸਾਹਿਬ ਦੀ ਹੈ। ਮੈਂ ਬੇਨਤੀ ਕਰ ਰਿਹਾ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ 'ਚੋਂ ਵੇਖੀਏ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਦੇਖਿਆ ਆਖ ਬੁਝਾਇਆ ਸਿਫਤੀ ਸੱਚ ਸਮਿਓ, ਤਿੰਨ ਕੋ ਕਿਆ ਉਪਦੇਸਿਆ ਜਿਨ ਗੁਰੂ ਨਾਨਕ ਦੇ ਉਹ ਭਲਿਓ। ਉਹਨੂੰ ਕਿਸੇ ਦੇ ਉਪਦੇਸ਼ ਦੀ ਜ਼ਰੂਰਤ ਨਹੀਂ ਹੈ ਜਿਹਦੇ ਕੋਲ ਪਾਵਨ ਬਾਣੀ ਦਾ ਖਜ਼ਾਨਾ ਹੈ। ਉਹਦੇ ਉਹਨੂੰ ਕਿਸੇ ਵੀ ਉਪਦੇਸ਼ ਦੀ ਜ਼ਰੂਰਤ ਨਹੀਂ ਹੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿ ਰਹੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਬਾਰੇ ਕਹਿੰਦੇ ਜੋ ਹਮਰੀ ਪਿਤ ਹੋਤੀ ਮੇਰੇ ਸਤਿਗੁਰਾ, ਸਾਹਿਬ ਤੁਮ ਹਰ ਜਾਣੋ ਆਪੇ, ਅਮਰੂਦੇ ਫਿਰਦੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹਨਾਂ ਨੇ ਖੁੱਲ ਕੇ ਕਿਹਾ ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਧੰਨ ਗੁਰੂ ਨਾਨਕ ਸਾਹਿਬ ਤੇਰੀ ਵਡਿਆਈ ਕਿੰਨੀ ਕੁ ਕਰੀਏ,
जिंद मिलिए चुके सब सोग संतापे, क्योंकि गुरु के प्यारे जितना चिर गुरु की वड्याई साडे जीवन च नहीं आवेगी। आसा दी वार च तुसी रोज एक शब्द पढ़ते हो, सहज कहिंदे सतगुरु वड्डा कर सा लाही है, वो भलिया गुरु नूं वड्डा करके सलाही, जिस विच वड्डियां वड्याईयां कर हुकम मस्तक हथ धर विचों मार कढ़ियां बुरियाईयां। क्यों वड्याई जरूरी है? गुरु की वड्याई नूं जिन्ना हो सके वड्डा करके कवी। जपजी साहब तां भाई साहब जी जिक्र कर रहे सी, सहज कहिंदे सा लाहे इत्ती सुरत ना पाईयां नदियां अतै वाह पवह समुंद ना जानिए। कहिंदे आ है वड्याई दी बात, तू सा लाहे इन्ना सलाम नूं इतनी वड्याई कर, इत्ती सुरत ना पाईयां नदियां अतै वाह। नदियां छोटियां छोटियां नदियां, वाह वाह का इत्थे अर्थ है नाले, इत्थे वाह का अर्थ शाबाश नहीं है, इत्थे वाह का अर्थ है नाले। छोटियां छोटियां नदियां छोटे छोटे नाले किहदे तुरदे है, जिस दिन समुंदर ते जाके पै जांदे है वह नहीं दस सकते कि साडा आकार की सी साडा रूप की सी, क्योंकि तुरद्यां तुरद्यां समुंदर ते जा वड़े। गुरु नानक साहब कहन लगे भलिया गुरु समुंदर ही, तेरा जीवन नदी के बराबर है नाले के बराबर है, चल पै सिफत करता करता सलाह करता करता चल पै। जिस दिन चल पिया गुरु समुंदर च आके पै जावेगा। साहब कह लगे समुंद सह सुल्तान, अगे फिर पंक्ति है गिरहा सीती माल तन, कहते कोई समुंदर वर्गा विशाल शाहूकार हो भी। गिरहा सीती गिरहा दा अर्थ है पहाड़, पहाड़ा वर्गिया तेरे को उच्चिया चोटिया जिन्ना तेरे को साजो समान हो, जयदात हो, माया दे ढेर हो, समुंद साह सुल्तान गिरहा सीती माल धन। पर साहब कहन लगे चेते रखी कीड़ी तुल ना होनी जे ते समनो, कहन लगे चेते रखी ओ मनो उस मालक नूं ना भलाई। साहब जी का एक पावन बचन है, साहब जी कहते सिफत तेरे जीवन विच गुरु की वड्याई तेरे जीवन च किन्नी तब्दीली लियावेगी। साहब कहते कहां कंचन टुटै सार, कहां दा अर्थ हुंदा तांबा, कंचन सोना, सार लोहा। कहते आ तीन तरह दियां तांतां ने, मैटल है कहिंदा सोने का लोहे का, तीन मैटल ने। कहां कंचन टुटै सार अग्नि गंड पाए लोहार, कह लगे टुट जान लोहार इन्हां नूं अग दे नाल गर्म करके जोड़ दिंदा है। इसे ही शब्द विच अखीर विच मेरे मालक ने कहा सिफत की है वड्याई की है तेनों कित्थों तक लैके जाएगी। इत्थे इसे ही शब्द विच अखीर विच साहिब कहिंदे पुत्ती गोरी सीती टुटै पतार, पुत्ती गंढ पवे संसार में। तत् खालसा भी बेनती करके आगे इसे थोड़ी जी मैं दो मिनट रुकांगा जरूर, क्योंकि इस शब्द साढ़े समाजिक तत्थां दे नाल बहुत ही रलदा है बहुत ही जुड़दा है। मेरे ज्ञानी वीर भी बैठे है, कई बारी घर दे विच पुत्तर दी दात हुंदी ते असीं भाई साहिब नूं कहिंदे भाई साहिब जी अरदास कर दिओ पुत्ती गंढ पवे संसार कि अज रब ने पुत्तर दे दिता मेरी गंढ पै गई। पर बाणी का शब्द कदी भी अधूरा ना वाचया करो गुरु प्यारिओ, पहला बाणी का आरंभ वेखो, सब तो पहला रहाओ की पंक्ति वेखो कि बाणी का कंसैप्ट की है, इहदा बेस की है, मुख मूल की है। इन्नी पंक्ति असी पढ़ ली कि पुत्ती गंढ पवे संसार, दुहाई पा दिती गुरु कहा कि पुत्रा ना गंढ पैंदी है, पर पिछला शब्द जो विचारांगे ना गोरी सीती टुटै पतार, गोरी का अर्थ हुंदा औरत, पतार का अर्थ है पति। साहब कहिंदे किसी कारण पति ते पत्नी की आपस च रंजश हो गई, आपस च विचारां दा वखरेवा हो गया, आपसी गलबात टुट गई। कहिंदे जे बच्चे लायक होण, बच्चे समझदार होण
ਤੇ ਉਹਨਾਂ ਦੀ ਟੁੱਟੀ ਹੋਈ ਗੰਢ ਨੂੰ ਬੱਚੇ ਸਮਝਦਾਰ ਦੋਨਾਂ ਨੂੰ ਸਮਝਾ ਕੇ ਜੋੜ ਦਿੰਦੇ ਆ। ਗੱਲ ਆ ਹੈ, ਅਸੀਂ ਜੋੜਦੇ ਹਾਂ ਜੀ ਪੁੱਤਰਾਂ ਨਾਲ ਗੰਢ ਪਵੇਗੀ, ਨਹੀਂ ਪਈ। ਜੇ ਗੁਰੂ ਦੇ ਦਰ 'ਤੇ ਇਹ ਬਾਤ ਕਹਿ ਦੇਵਾਂਗੇ ਫਿਰ ਇਸ ਦਰ ਤੋਂ ਜਿਹੜੀ ਆਵਾਜ਼ ਆਉਂਦੀ ਹੈ ਕਿ ਸੋ ਕਿਉਂ ਮੰਦਾ ਆਖੀ ਹੈ ਜਿੱਤ ਜੰਮੇ ਰਾਜਾਨ, ਫਿਰ ਇਹ ਬਾਤ ਕਿੱਥੇ ਲੈ ਕੇ ਜਾਵਾਂਗੇ। ਮੈਂ ਤਾਂ ਪ੍ਰਕਾਸ਼ ਪੁਰਬ ਵਾਲੇ ਦਿਨ ਤੱਤ ਖਾਲਸਾ ਵੀ ਬੇਨਤੀ ਕੀਤੀ ਸੀ ਕਿ ਭਲਿਓ ਸਾਨੂੰ ਤਾਂ ਨਾਨਕ ਸ਼ਬਦ ਹੀ ਬੇਬੇ ਨਾਨਕੀ ਤੋਂ ਮਿਲਿਆ, ਸਾਡਾ ਤਾਂ ਨਾਨਕ ਹੀ ਨਾਨਕੀ ਤੋਂ ਮਿਲਿਆ, ਕਿਉਂਕਿ ਬੇਬੇ ਨਾਨਕੀ ਨਾਨਕਿਆਂ ਦੇ ਪਿੰਡ 'ਚ ਹੋਈ ਸੀ, ਨਾਨਕਿਆਂ ਦੇ ਪਿੰਡ 'ਚ ਉਹਦਾ ਜਨਮ ਹੋਇਆ। ਕਿਉਂਕਿ ਉਸ ਸਮੇਂ ਇਤਨੇ ਨੇਚਰ ਜ਼ਿਆਦਾ ਖੁੱਲ੍ਹੀ ਨਿਸ਼ਨ ਹੁੰਦੇ, ਲੋਕਾਂ ਦੇ ਸੁਭਾਅ ਬੜੇ ਸੌੜੇ ਹੁੰਦੇ ਸਨ, ਸੰਗ ਸ਼ਰਮ ਬਹੁਤ ਜ਼ਿਆਦਾ ਸੀ। ਅਤੇ ਬੱਚੀ ਦਾ ਜਦੋਂ ਪਹਿਲਾ ਬੱਚਾ ਹੁੰਦਾ ਸੀ, ਸਾਲ ਦੋ ਸਾਲ ਦੇ ਵਿੱਚ ਬੱਚੀ ਦੀ ਸਹੁਰਿਆਂ ਪਿੰਡ ਸੰਗ ਉਤਰਦੀ ਨਹੀਂ ਸੀ, ਜਦੋਂ ਪਹਿਲਾ ਬੱਚਾ ਹੋਣਾ ਅਤੇ ਮਾਂ ਪਿਓ ਨੇ ਆਪਣੇ ਕਰ ਲਿਆ ਹੋਣਾ, ਬੱਚੀ ਨੇ ਆਪਣੀ ਮਾਂ ਦੇ ਨਾਲ ਸਾਰਾ ਦੁੱਖ ਸੁੱਖ ਕਰ ਲੈਣਾ। ਇਹ ਸੁਭਾਵਿਕ ਸੀ, ਇੱਕ ਰੀਤੀ ਸੀ, ਸਮਾਜਿਕ ਜੀ ਰੀਤੀ ਸੀ। ਮਾਂ ਤ੍ਰਿਪਤਾ ਜੀ ਆਪਣੇ ਚਹਿਲ ਪਿੰਡ ਚਲੇ ਜਾਂਦੇ ਨੇ, ਉੱਥੇ ਬੇਬੇ ਨਾਨਕੀ ਦਾ ਜਨਮ ਹੁੰਦਾ, ਨਾਨਕਿਆਂ ਦੀ ਪਿਆਰੀ ਸੀ, ਨਾਮ ਨਾਨਕੀ ਰੱਖਿਆ। ਇਸੇ ਬੇਬੇ ਨਾਨਕੀ ਤੋਂ ਸਾਨੂੰ ਨਾਨਕ ਮਿਲਿਆ। ਅਸੀਂ ਪੁੱਤੀ ਗੰਢ ਪਵੇ ਸੰਸਾਰ ਇਕੱਲਾ ਕਿਵੇਂ ਪੜ ਲਵਾਂਗੇ। ਜਿਸ ਦਿਨ ਬਾਬੇ ਨਾਨਕ ਨੇ 1507 'ਚ ਪਹਿਲੀ ਉਦਾਸੀ ਲੈਣੀ ਸੀ, ਸੁਲਤਾਨਪੁਰ ਲੋਧੀ ਦੇ ਘਰੋਂ ਆਪਣੇ ਬੇਬੇ ਦੇ ਘਰੋਂ ਤੁਰੇ, ਆਪਣੀ ਭੈਣ ਦੇ ਘਰੋਂ ਤੁਰੇ, ਅਤੇ ਉਸ ਦਿਨ ਤੁਰਨ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਬੇਬੇ ਅੱਜ ਤੇਰੀ ਕਮਾਈ ਤੋਂ ਪੈਸੇ ਚਾਹੀਦੇ ਆ, ਵੀਰ ਤੇਰੇ ਕੋਲ ਪੈਸੇ ਦੀ ਕਮੀ ਨਹੀਂ, ਤੂੰ ਮੋਦੀ ਖਾਨੇ ਦਾ ਮਾਲਕ ਹੈ, ਮੇਰੇ ਤੋਂ ਕਿਉਂ ਲੈਣੇ ਆ, ਤੇਰੇ ਆਪਣੇ ਪਏ ਆ ਉਹਦੇ 'ਚੋਂ ਦੇ ਦਿਆਂ। ਨਹੀਂ ਭੈਣ, ਅੱਜ ਤੇਰੀ ਕਮਾਈ 'ਚੋਂ ਲੈਣੇ ਆ। ਕਾਹਦੇ ਵਾਸਤੇ ਜੀ? ਪੈਸੇ ਲੈ ਕੇ ਭਾਈ ਮਰਦਾਨੇ ਨੂੰ ਦੇ ਕੇ ਰਬਾਬ ਮੰਗਾਈ ਹੈ, ਰਬਾਬ ਮੰਗਾ ਕੇ ਅੱਜ ਚੜ੍ਹਿਆ ਸੋਧਣ ਧਰਤ ਲੁਕਾਈ। ਜਦ ਭਾਈ ਗੁਰਦਾਸ ਜੀ ਦਾ ਸ਼ਬਦ ਪੜ੍ਹਦੇ ਆ ਨਾ, ਬਾਬਾ ਦੇਖੇ ਧਿਆਨ ਕਰ ਜਲ ਦੀ ਪ੍ਰਿਥਵੀ, ਪ੍ਰਿਥਵੀ ਕੋਈ ਦਾਇਰਾ ਨਹੀਂ, ਕੋਈ ਦੇਸ਼ ਨਹੀਂ, ਕੋਈ ਇੱਕ ਕੌਮ ਨਹੀਂ, ਕੋਈ ਇੱਕ ਇਲਾਕਾ ਨਹੀਂ, ਪ੍ਰਿਥਵੀ ਆਲ ਵਰਲਡ, ਸਾਰੀ ਪ੍ਰਿਥਵੀ ਦਾ ਧਿਆਨ ਕਰਕੇ ਵੇਖਿਆ। ਫਿਰ ਉੱਥੇ ਚੜਿਆ ਸੋਧਣ ਧਰਤ ਲੁਕਾਈ, ਉਹ ਉਦਾਸੀ ਦੀ ਰੀਤ ਚਲਾਈ। ਉਦਾਸੀ ਦੀ ਰੀਤ ਚਲਾਉਣ ਤੋਂ ਪਹਿਲਾਂ ਬੇਬੇ ਨਾਨਕੀ ਨੂੰ ਆਖਿਆ, ਬੇਬੇ ਮੇਰੀ ਭੈਣ, ਨਾਨਕ ਦਾ ਇਹ ਪੰਥ ਹੈ, ਨਾਨਕ ਦੇ ਪੰਥ ਵਿੱਚੋਂ ਜਿੱਥੇ ਪ੍ਰਚਾਰ ਅੱਜ ਆਰੰਭ ਹੋਣ ਲੱਗਾ, ਬੀਬੀ ਦਾ ਸਭ ਤੋਂ ਵੱਡਾ ਹਿੱਸਾ ਹੈ। ਅਸੀਂ ਕਿਵੇਂ ਕਹਾਂਗੇ ਪੁੱਤੀ ਗੰਢ ਪਵੇ ਸੰਸਾਰ, ਇਹਦੇ ਅਧੂਰੇ ਅਰਥ ਕਿਵੇਂ ਕਰਾਂਗੇ। ਆਖਿਆ ਅੱਜ ਧਰਤ ਸੋਧਣ ਵਾਸਤੇ ਜਾਣਾ, ਅੱਜ ਸਭ ਤੋਂ ਵੱਡਾ ਹਿੱਸਾ ਬੇਬੇ ਨਾਨਕੀ ਦਾ ਪਵਾਇਆ, ਅਤੇ ਸਾਨੂੰ ਕੀਰਤਨ ਦੀ ਦਾਤ, ਸਾਜਾਂ ਦੀ ਦਾਤ ਬੇਬੇ ਨਾਨਕੀ ਨੇ ਦਿੱਤੀ ਹੈ, ਕਦੀ ਭੁੱਲਿਓ ਨਾ। ਅੱਜ ਕੀਰਤਨ ਹੋ ਰਿਹਾ ਹੈ, ਅੱਜ ਸਾਜ ਵੱਜ ਰਿਹਾ, ਭਾਈ ਸਾਹਿਬ ਜੀ ਵਜਾ ਰਹੇ ਸੀ, ਬੜੇ ਪਿਆਰੇ ਸਾਜ ਵੱਜ ਰਹੇ ਹੈ। ਇਹ ਦਾਤ ਬੇਬੇ ਨਾਨਕੀ ਦੇ ਘਰੋਂ ਆਈ ਹੈ। ਕਮਾਈ ਤਾਂ ਬਾਬੇ ਨਾਨਕ ਦੀ ਬਹੁਤ ਸੀ, 500 ਕਿੱਲਿਆਂ ਦਾ ਮਾਲਕ ਸੀ ਮੇਰਾ ਬਾਬਾ ਨਾਨਕ ਨਨਕਾਣਾ ਸਾਹਿਬ ਦੀ ਧਰਤੀ ਦੇ। ਅੱਜ ਵੀ 500 ਏਕੜ ਗੁਰੂ ਨਾਨਕ ਸਾਹਿਬ ਜੀ ਦੇ ਨਨਕਾਣਾ ਦੇ ਨਾਮ 'ਤੇ ਨੇ, ਕੋਈ ਕਮੀ ਨਹੀਂ ਸੀ। ਪਰ ਕੀਰਤਨ ਦੀ ਦਾਤ ਬੇਬੇ ਨਾਨਕੀ ਦੇ ਘਰੋਂ ਲੈ ਕੇ ਆਏ ਹੈ। ਸ਼ਾਇਦ ਇਹ ਪਹਿਲਾ ਧਰਮ ਸੀ ਜਿਸ ਧਰਮ ਵਿੱਚ ਬੀਬੀ ਨੂੰ ਸਭ ਤੋਂ ਵੱਧ ਅੱਗੇ ਰੱਖਿਆ ਗਿਆ। ਸਾਹਿਬ ਕਹਿੰਦੇ, ਗੋਰੀ ਛੇਤੀ ਤੁੱਟੈ ਪਤਾਰ, ਪੁੱਤੀ ਗੰਢ ਪਵੇ ਸੰਸਾਰ। ਸਾਹਿਬ ਜੀ ਕਹਿਣ ਲੱਗੇ, ਇਸੇ ਤਰ੍ਹਾਂ ਸਿਫਤੀ ਗੰਢ ਪਵੇ ਦਰਬਾਰ, ਭਲਿਆ ਜਿਸ ਦਿਨ ਤੇਰੇ ਜੀਵਨ 'ਚ ਸਿਫਤ ਚਲੀ ਗਈ, ਮਾਲਕ ਦੀ ਵਡਿਆਈ ਚਲੀ ਗਈ, ਤੇਰੀ ਗੰਢ ਨਹੀਂ ਪਵੇਗੀ। ਉਸ ਨਿਰੰਕਾਰ ਦੇ ਘਰ ਗੰਢ, ਉਸ ਨਿਰੰਕਾਰ ਦੇ ਘਰ ਜੋੜ ਜੇ ਪਵਾਉਣਾ ਚਾਹੁੰਦਾ ਤੇ ਗੁਰੂ ਦੀ ਵਡਿਆਈ ਕਰੀ। ਪੁੱਛੋ ਗੁਰੂ ਰਾਮਦਾਸ ਜੀ ਨੂੰ, ਕਹਿੰਦੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿੱਤ ਮਿਲਿਆ ਚੁੱਕੇ ਸਭ ਸੋਗ ਸੰਤਾਪੇ। ਗੁਰੂ ਅਰਜਨ ਦੇਵ ਜੀ ਦਾ ਤੁਸੀਂ ਹੁਣੇ ਸ਼ਬਦ ਪੜ੍ਹਿਆ, ਭਾਈ ਸਾਹਿਬ ਜੀ ਨੇ ਅਖੀਰਲੀ ਪੰਕਤੀ ਪੜ੍ਹੀ ਕਿ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕੱਲ ਰਾਖੀ ਮੇਰੀ। ਇਹ ਵਡਿਆਈ ਗੁਰੂ ਦੀ ਹੈ, ਜਿਹਨੇ ਮੈਂ ਆਰੰਭਕ ਬੇਨਤੀ ਕੀਤੀ ਸੀ ਕਿ ਸਤਿਗੁਰ ਵੱਡਾ ਕਰਸਾ ਲਾਹੀਏ। ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ ਜੀ, ਬੜਾ ਪਿਆਰਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪ੍ਰਾਤੀ ਦਰਿਆ ਰੇ। ਫਿਰ ਨਾਲ ਹੀ ਕਿਹਾ ਕਿ ਗੁਰ ਨਾਨਕ ਜਿਨ ਸੁਣਿਆ ਵੇਖਿਆ। ਆਏ ਨਾ ਗੁਰੂ ਦੀ ਵਡਿਆਈ, ਅਸੀਂ ਗੁਰੂ ਨਾਨਕ ਨੂੰ ਸੁਣੀਏ,
ਵੇਖੀਏ ਤਾਂ ਜਹਿਮ 'ਚ ਸਵਾਲ ਖੜ੍ਹੇ ਹੁੰਦੇ ਹੈ ਕਿ ਇਹ ਤਾਂ ਜੀ 1469 ਤੋਂ ਲੈ ਕੇ 1708 ਤੱਕ ਜਿਹਨਾਂ ਜਿਹਨਾਂ ਦਰਸ਼ਨ ਕਰ ਲਏ ਅੱਗੇ ਅੱਗੇ ਫਿਰ ਸਾਨੂੰ ਬਚਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸ਼ਾਇਦ ਭੁੱਲ ਗਿਆ ਕਿ ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਜੇ ਦੇਹ ਵੇਖਣੀ ਹੈ ਫਿਰ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਤੇ ਗੁਰੂ ਨਾਨਕ ਵੀ ਤੁਹਾਨੂੰ ਦਰਸ਼ਨ ਹੋਣਗੇ ਹੁਣ ਆਪਣੇ ਮਨ ਦੀ ਬਿਰਤੀਆਂ ਬਣਾ ਲਓ ਆਹ ਗੁਰੂ ਨਾਨਕ ਸਾਹਿਬ ਬੈਠੇ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਿਹਾ ਕਿ ਗੁਰ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਗਰਵਾਸ ਨਾ ਪੜਿਆ ਕਹਿਣ ਲੱਗੇ ਇੱਥੇ ਵੱਡੇ ਵੱਡੇ ਅਪਰਾਧੀਆਂ ਦੇ ਕੋਲ ਵੀ ਗਏ ਪਾਕਪਟਨ ਦੀ ਧਰਤੀ ਦੇ ਕੋਲ ਜਿੱਥੇ ਸ਼ੇਖ ਬ੍ਰਹਮ ਰਹਿੰਦਾ ਹੈ ਬਾਬੇ ਫਰੀਦ ਦਾ 11ਵਾਂ ਗੱਦੀ ਨਸ਼ੀਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਅਰਸਾ ਦੀ ਵਾਰ ਦੀਆਂ 9 ਪੌੜੀਆਂ ਉਚਾਰੀਆਂ ਲਾਸ਼ਟ ਵਾਲੀਆਂ ਇਸ ਪਾਕਪਟਨ ਦੀ ਧਰਤੀ ਦੇ ਕੋਲ ਇੱਕ ਨਾਲ ਹੀ ਨੇੜੇ ਲੱਗਦਾ ਇੱਕ ਪਿੰਡ ਹੈ ਉੱਥੇ ਬੜੀ ਸੋਹਣੀ ਧਰਮਸ਼ਾਲਾ ਬਣੀ ਹੈ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਤੀ ਤਰਿਆਰੀ ਗੁਰੂ ਨਾਨਕ ਦੀ ਵਡਿਆਈ ਕਿੱਡੀ ਹੈ ਜਿੱਥੇ ਕੋਈ ਕੋਹੜੀ ਹੈ ਉਹਦੇ ਬੂਹੇ ਅੱਗੇ ਵੀ ਬਹਿ ਕੇ ਰਬਾਬ ਵਜਾਉਂਦੇ ਨੇ ਜੀਉ ਤਪਤ ਹੈ ਬਾਰੂ ਬਾਰ ਤਪ ਤਪ ਕੱਬੈ ਬਹੁਤ ਬੇਕਾਰ ਜੇ ਧਨ ਬਾਣੀ ਵਿਸਤਰ ਜਾਏ ਜਿਉਂ ਪੱਕਾ ਰੋਗੀ ਵਿਲ ਜਿੱਥੇ ਕੋਈ ਕੋਹੜੀ ਬੁਲਾ ਰਿਹਾ ਉੱਥੇ ਵੀ ਜਾ ਰਹੇ ਹੈ ਕੋਈ ਪਾਪੀ ਪਾਪ ਦੇ ਵਿੱਚ ਅੱਤ ਡਿੱਗ ਚੁੱਕਾ ਹੈ ਉੱਥੇ ਵੀ ਜਾਂਦੇ ਹੈ ਬੜੀ ਸੋਹਣੀ ਧਰਮਸ਼ਾਲਾ ਬਣੀ ਹੈ ਆਏ ਗਏ ਦੀ ਬੜੀ ਸੇਵਾ ਕੀਤੀ ਜਾਂਦੀ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਸਮੇਤ ਸ਼ੇਖ ਬ੍ਰਹਮ ਤੋਂ ਵਿਦਿਆ ਲੈ ਕੇ ਬਾਣੀ ਬਾਬਾ ਫਰੀਦ ਸਾਹਿਬ ਜੀ ਦੀ ਲੈ ਕੇ ਅੱਗੇ ਚਲੇ ਗਏ ਭਾਈ ਮਰਦਾਨਾ ਜੀ ਨੇ ਵੇਖਿਆ ਕਿ ਬੜੀ ਸੰਗਤਾਂ ਦੀ ਇੱਥੇ ਸੇਵਾ ਕੀਤੀ ਜਾਂਦੀ ਹੈ ਵਾਹ ਆਓ ਭਗਤ ਹੁੰਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ ਭਾਈ ਮਰਦਾਨਾ ਜੀ ਕਹਿਣ ਲੱਗੇ ਸਤਿਗੁਰੂ ਜੀ ਵੇਖੋ ਭਾਵੇਂ ਇਸ ਧਰਤੀ 'ਤੇ ਭਾਵੇਂ ਇਸ ਦੁਨੀਆਂ 'ਤੇ ਬੜਾ ਵੱਡਾ ਪਾਪ ਹੈ ਬੜੇ ਗੁਨਾਹ ਹੋ ਰਹੇ ਨੇ ਪਰ ਵੇਖੋ ਆਹ ਵੇਖੋ ਮਹਾਰਾਜ ਕਿੰਨੀ ਸੋਹਣੀ ਦੁਨੀਆਂ ਦੀ ਸੇਵਾ ਕਰ ਰਿਹਾ ਭਾਈ ਸੱਜਣ ਜਿਹੜਾ ਆਉਂਦਾ ਉਹਨੂੰ ਲੰਗਰ ਪਾਣੀ ਵੀ ਦਿੰਦਾ ਸੇਵਾ ਵੀ ਕਰਦਾ ਰਿਹਾਇਸ਼ ਵੀ ਦਿੰਦਾ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨੇ ਦੇ ਨੇੜੇ ਹੋ ਕੇ ਕਹਿਣ ਲੱਗੇ ਭਾਈ ਮਰਦਾਨੇ ਇਹ ਕਲੰਬਰ ਦਾ ਠਾਗੀ ਭਾਈ ਮਰਦਾਨਾ ਚੁੱਪ ਹੋ ਕੇ ਕਹਿਣ ਲੱਗੇ ਮਹਾਰਾਜ ਇਹਨਾਂ ਅੱਖਾਂ ਨੇ ਬੜੀ ਵਾਰੀ ਧੋਖਾ ਖਾਧਾ ਬੇਅੰਤ ਵਾਰੀ ਮੈਂ ਧੋਖੇ ਦਾ ਸ਼ਿਕਾਰ ਰਿਹਾ ਪਰ ਅੱਜ ਮੈਨੂੰ ਨਹੀਂ ਲੱਗਦਾ ਕਿ ਜਿੱਡਾ ਇਹ ਧਰਮੀ ਹੈ ਜਿੱਡਾ ਇਹ ਸੇਵਾ ਕਰ ਰਿਹਾ ਮੈਨੂੰ ਨਹੀਂ ਲੱਗਦਾ ਇਹ ਦੁਨੀਆਂ ਨੂੰ ਠੱਗੀ ਮਾਰਦਾ ਹੋਵੇਗਾ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮਰਦਾਨਿਆਂ ਜੇ ਆਪਣੇ ਮੂੰਹੋਂ ਕਹਿ ਦੇਵੇ ਜੇ ਆਪਣੇ ਮੂੰਹ ਤੋਂ ਕਹਿ ਦੇਵੇ ਕਿ ਮੈਂ ਬਹੁਤ ਵੱਡਾ ਠੱਗਾ ਭਾਈ ਮਰਦਾਨਾ ਕਹਿਣ ਲੱਗਾ ਮਹਾਰਾਜ ਫਿਰ ਤੇ ਕੀ ਐਗਜ਼ਾਮਪਲ ਦੀ ਜ਼ਰੂਰਤ ਹੀ ਨਹੀਂ ਹੈ ਫਿਰ ਤੇ ਕਿਸੇ ਵੀ ਹੋਰ ਸਬੂਤ ਦੀ ਵੀ ਜ਼ਰੂਰਤ ਨਹੀਂ ਹੈ ਜਦੋਂ ਆਪਣੀ ਜ਼ਬਾਨ ਤੋਂ ਹੀ ਕਹਿ ਦਿੱਤਾ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਫਿਰ ਛੇੜ ਰਬਾਬ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਰਬਾਬ ਛੇੜੀ ਬਾਬਾ ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਇਹਦਾ ਸਾਹਮਣੇ ਸੱਜਣ ਸਭ ਦੀ ਸੇਵਾ ਕਰ ਰਿਹਾ ਕਿਸੇ ਨੂੰ ਪ੍ਰਸ਼ਾਦਾ ਛਕਾ ਰਿਹਾ ਕਿਸੇ ਦੀਆਂ ਲੱਤਾਂ ਘੁੱਟਦਾ ਟਾਈਮ ਲੰਘਦਾ ਲੱਗਦਾ ਕਿਤੇ ਪ੍ਰਸ਼ਾਦਾ ਵੀ ਦਿੰਦਾ ਇੱਧਰ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਗਾਵਿਆ ਭਾਈ ਮਰਦਾਨੇ ਦੀ ਤਾਰ ਤੇ ਉਜਲ ਕਹਿਹਾਂ ਝਿਲਕਣਾ ਘੁੱਟ ਮਕਾਲਣੀ ਮਸ ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਦੇਸ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਾਨ ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਾਂ ਆ ਸ਼ਬਦ ਗਾਇਆ ਉਮੀਦ ਹੈ ਤੁਹਾਨੂੰ ਕੋਈ ਸਮਝ ਆਈ ਹੋਈ ਹੋਵੇਗੀ ਉਜਲ ਕਿਹਾ ਝਲਕਣਾ ਬੜੀ ਮੋਟੀ ਭਾਸ਼ਾ ਹੈ ਜੀ ਸਾਡੇ ਪੰਜਾਬ ਦੀ ਉਜਲ ਕਿਹਾ ਕਹਿੰਦੇ ਕਹਿਣ ਦਾ ਭਾਂਡਾ ਸਮਝਦੇ ਹੋ ਕਹਿਣ ਦਾ ਭਾਂਡਾ ਪਿੱਤਲ ਦਾ ਭਾਂਡਾ ਜਿਹਨੂੰ ਕਹਿੰਦੇ ਪੁਰਾਣੀਆਂ ਬੀਬੀਆਂ ਨੂੰ ਪਤਾ ਜਿਹੜੇ ਦੇਸ਼ ਨਾਲ ਸੰਬੰਧ ਰੱਖਦੇ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਕਹਿਣ ਦਾ ਭਾਂਡਾ ਪਿੰਡਾਂ 'ਚ ਸਾਡੇ ਹੁੰਦਾ ਸੀ ਜਿਹਨੂੰ ਪਿੱਤਲ ਦਾ ਭਾਂਡਾ ਕਹਿੰਦੇ ਸਨ ਅਤੇ ਬੀਬੀਆਂ ਉਹਨੂੰ ਗੁਆਂਢੀਆਂ ਨਹੀਂ ਸੁਣਦੀਆਂ ਘਰ ਦੇ ਅੰਦਰ ਕਮਰਿਆਂ ਦੀ ਪਰਛੱਤੀਆਂ ਦੇ ਉੱਤੇ ਵਾਧੇ ਬਣਾ ਕੇ ਰੱਖਿਆ ਦਾ ਸਲੇਬ ਬਣਾ ਕੇ ਟਕਾਏ ਹੁੰਦੇ ਸਨ ਪਰ ਉਹਨਾਂ 'ਚ ਇੱਕ ਬੜੀ ਵੱਡੀ ਕਮੀ ਹੁੰਦੀ ਸੀ ਕਿ ਉਹ 2-3 ਮਹੀਨਿਆਂ ਬਾਅਦ ਜਿੰਨੇ ਮਰਜ਼ੀ ਉਹਨਾਂ ਨੂੰ ਚਿੱਟੇ ਕੱਢ ਦਿਓ ਕਾਲੇ ਹੋ ਜਾਂਦੇ ਸਨ ਫਿਰ ਉਹ ਬੀਬੀਆਂ ਕੀ ਕਰਨਾ ਉਹਨੂੰ
ਭਾਂਡਿਆਂ 'ਚ ਪਾ ਕੇ ਲੱਸੀ ਪਾ ਕੇ ਸਵਾਹ ਪਾ ਕੇ ਚੰਗੀ ਤਰ੍ਹਾਂ ਮਾਂਜਣਾ ਕੁੱਚਣਾ। ਜਿੰਨਾ ਮਰਜ਼ੀ ਉਹ ਲਿਸ਼ਕ ਜਾਵੇ ਭਾਂਡਾ, ਜਿੰਨਾ ਮਰਜ਼ੀ ਲਿਸ਼ਕਾਂ ਮਾਰਦਾ ਹੁੰਦਾ ਸੀ, ਧੁੱਪੇ ਰੱਖ ਕੇ ਜਦੋਂ ਉੱਤੇ ਉਂਗਲ ਘਸਾਈ ਜਾਂਦੀ ਸੀ, ਉਹ ਕਾਲਾਪਨ ਛੱਡਣੋਂ ਨਹੀਂ ਸੀ ਹਟਦਾ। ਮੇਰੇ ਬਾਬੇ ਨਾਨਕ ਨੇ ਜਦੋਂ ਇਹ ਸ਼ਬਦ ਗਾਇਆ ਨਾ ਕਿ ਉਲਟ ਲੱਗੇ ਹਾਂ ਜਲਕਣਾ ਘੁੱਟ ਮੁਕਾਲਣੀ ਮਸ, ਕਹਿੰਦੇ ਉਹ ਪਲਿਆ ਭਾਈ ਮਰਦਾਨਿਆਂ ਕਹਿੰਦਾ ਭਾਂਡਾ ਬੜਾ ਹੀ ਲਿਸ਼ਕਦਾ, ਵੇਖਣ ਵਾਲਾ ਕਹਿੰਦਾ ਸੋਨਾ ਬਣ ਗਿਆ, ਪਰ ਸੋਨਾ ਤੇ ਨਹੀਂ ਨਾ ਹੋ ਸਕਦਾ, ਰੰਗ ਤਾਂ ਸੋਨੇ ਵਰਗਾ, ਇਹਦੇ ਉੱਤੇ ਉਂਗਲ ਘਸਾ ਕੇ ਵੇਖੀ ਕਾਲਕ ਹੈ, ਇਹ ਸੱਜਣ ਸੋਨਾ ਨਹੀਂ ਸੋਨੇ ਵਰਗਾ ਬਣਦਾ ਪਿਆ, ਪਰ ਅੰਦਰ ਕਾਲਕ ਦਾ ਭਰਿਆ ਜਿਵੇਂ ਕਹਿਣ ਦਾ ਭਾਂਡਾ ਭਰਿਆ ਹੁੰਦਾ। ਕਹਿ ਲੱਗੇ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ, ਸੱਜਣ ਉਹ ਹੈ ਜਿਹੜਾ ਚੱਲਦਿਆਂ ਨੇ ਨਾਲ ਚੱਲੇ, ਜਿੱਥੇ ਲੇਖਾ ਮੰਗੀਆ ਤਿੱਥੇ ਖੜੇ ਦਿਸਨ, ਜਿੱਥੇ ਲੇਖਾ ਮੰਗਿਆ ਜਾਵੇ ਸਾਹਮਣੇ ਉੱਥੇ ਦਿੱਤਾ ਜਾਵੇ। ਗੁਰੂ ਨਾਨਕ ਸਾਹਿਬ ਨੇ ਸ਼ਬਦ ਗਾਇਆ ਇਹ ਸੱਜਣ ਠੱਗ ਗੁਰੂ ਨਾਨਕ ਸਾਹਿਬ ਦੇ ਕੋਲ ਆ ਕੇ ਬਹਿ ਗਿਆ, ਆ ਕੇ ਕਹਿੰਦਾ ਉਹ ਸਾਈਆਂ ਮੇਰੀ ਬਾਹਰਲੀ ਦੁਨੀਆ ਨੂੰ ਸਾਰੇ ਹੀ ਜਾਣਦੇ ਨੇ, ਤਾਂ ਜਿਤਨੇ ਬੈਠੇ ਨੇ ਜਿਤਨੇ ਮੇਰੀ ਸਰਾਂ 'ਚ ਧਰਮਸ਼ਾਲਾ 'ਚ ਨੇ, ਇਹ ਮੇਰੀ ਬਾਹਰਲੀ ਦੁਨੀਆ ਨੂੰ ਸਾਰੇ ਹੀ ਜਾਣਦੇ ਨੇ, ਪਰ ਬਾਬਾ ਤੂੰ ਕੌਣ ਹੈ ਜਿਹੜਾ ਮੇਰੀ ਅੰਦਰਲੀ ਦੁਨੀਆ ਨੂੰ ਜਾਣਦਾ ਹੈ? ਤੂੰ ਤਾਂ ਮੇਰਾ ਅੰਦਰਲਾ ਹਿਰਦਾ ਬਾਹਰ ਕੱਢ ਕੇ ਰੱਖ ਦਿੱਤਾ, ਬਾਬਾ ਕੌਣ ਹੈ? ਗੁਰੂ ਨਾਨਕ ਸਾਹਿਬ ਕਹਿਣ ਲੱਗੇ ਸੱਜਣ ਸੱਚ ਦੱਸੀ, ਅੱਜ ਦੀ ਦੁਨੀਆ ਜਿਹੜੇ ਲੋਕ ਤੇਰੇ ਕੋਲ ਆਉਂਦੇ ਆ ਕੀ ਕਰਦਾ ਹੈ? ਕਹਿਣ ਲੱਗੇ ਮਹਾਰਾਜ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟਪੁਰਾ ਦੀ ਤਰਿਆ ਰਿਹਾ ਸ਼ਬਦ ਨਾਲ ਹੀ ਰੱਖਿਆ ਜੀ। ਕਹਿੰਦੇ ਮਹਾਰਾਜ ਇਹਨਾਂ ਨੂੰ ਲੰਗਰ ਪਾਣੀ ਛਕਾਉਣਾ, ਛਕਾਉਣ ਤੋਂ ਬਾਅਦ ਜਦੋਂ ਰਾਤ ਪੈਂਦੀ ਹੈ ਕਿਸੇ ਦੇ ਖਾਣੇ 'ਚ ਜ਼ਹਿਰ ਪਾ ਦਿੱਤਾ ਜਾਂਦਾ, ਕਿਸੇ ਦਾ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ ਅਤੇ ਮਾਇਆ ਖੋਲੀ ਜਾਂਦੀ। ਸਾਹਿਬ ਕਹਿਣ ਲੱਗੇ ਸਾਰਿਆਂ ਕੋਲ ਮਾਇਆ ਹੁੰਦੀ ਹੈ? ਕਹਿੰਦੇ ਨਹੀਂ ਮਹਾਰਾਜ, ਕਈ ਵਾਰੀ ਤੇ ਧੋਖਾ ਹੀ ਹੋ ਜਾਂਦਾ, ਬੰਦਾ ਵੀ ਮਾਰ ਦਿੰਦੇ ਆ, ਮਾਇਆ ਵੀ ਨਹੀਂ ਹੁੰਦੀ, ਕਿਤੇ ਐਵੇਂ ਤੇ ਧੋਖੇ ਜੀ ਮਾਰੇ ਜਾਂਦੇ ਆ, ਬਹੁਤੀ ਵਾਰ ਮਾਇਆ ਮਿਲ ਜਾਂਦੀ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਉਹ ਭਲਿਆ ਜਿਹੜੀ ਮਾਇਆ ਇਹਨਾਂ ਦੀ ਮੌਤ ਦਾ ਕਾਰਨ ਬਣ ਗਈ, ਉਹ ਤੇਰੀ ਕਿਵੇਂ ਹੋ ਸਕਦੀ? ਤੇਰੀ ਮੌਤ ਦਾ ਵੀ ਕਾਰਨ ਇੱਕ ਦਿਨ ਉਹ ਹੀ ਬਣੇਗੀ। ਜਿਹੜੀ ਮਾਇਆ ਇਹਨਾਂ ਦੀ ਮੌਤ ਦਾ ਕਾਰਨ ਬਣ ਗਈ, ਤੇਰੀ ਵੀ ਉਹੀ ਮੌਤ ਦਾ ਕਾਰਨ ਬਣੇਗੀ। ਛੱਡ ਦੇ, ਢਹਿ ਕੇ ਚਰਨਾਂ 'ਤੇ ਆਖਿਆ ਉਹ ਪਾਤਸ਼ਾਹ ਇੱਕ ਕਿਰਪਾ ਕਰ, ਮੈਂ ਸੱਜਣ ਠੱਗ ਹਾਂ, ਕਿਰਪਾ ਕਰਕੇ ਮੇਰੇ ਪਿੱਛੋਂ ਸੱਜਣ ਠੱਗ ਦੇ ਮਗਰੋਂ ਠੱਗ ਲਾ ਕੇ ਭਾਈ ਸੱਜਣ ਬਣਾ ਦੇ, ਤੂੰ ਹੀ ਕਰ ਸਕਦਾ, ਮੈਂ ਮੂਰਖ ਕੀ ਕੇਤਕ ਬਾਤ ਹੈ। ਸੱਜਣ ਠੱਗ ਵਰਗੇ ਨੂੰ ਭਾਈ ਸੱਜਣ ਪ੍ਰਚਾਰਕ ਬਣਾਉਣਾ, ਇਹ ਗੁਰੂ ਦਾ ਇੱਕ ਸ਼ਬਦ ਹੈ। ਮੈਂ ਕਹਿੰਦਾ ਕੁਟਾਣ ਕੁਟਾਣ ਸੁਲਾਮ ਹੈ ਉਸ ਸੱਜਣ ਨੂੰ। ਅੱਜ ਅਸੀਂ ਰੁਤਬਾ ਦੇਣ ਲੱਗੇ ਇੱਕ ਮਿੰਟ ਲਾਉਂਦੇ ਹਾਂ, ਕੋਈ ਠੱਗੀ ਮਾਰ ਜਾਵੇ ਨਾ, ਕਹਿੰਦੇ ਇੱਕ ਮਿੰਟ ਲਾਉਂਦੇ ਹਾਂ, ਕਹਿੰਦੇ ਉਹ ਸੱਜਣ ਠੱਗ ਹੈ। ਸੱਜਣ ਠੱਗ ਤੇ ਬਣਨਾ ਹੀ ਬੜਾ ਔਖਾ, ਜਿਹੜਾ ਇੱਕੋ ਹੀ ਸ਼ਬਦ ਨਾਲ ਬਦਲ ਗਿਆ ਸਾਡੀ ਜ਼ਿੰਦਗੀ 'ਚ 550 ਸਾਲ ਅਗਲੀ ਵਾਰੀ ਆ ਜਾਣਾ। ਅਸੀਂ ਕਿੰਨੇ ਕੁ ਠੱਗ ਤੋਂ ਸੱਜਣ ਬਣੇ ਹਾਂ ਲੇਖ? ਜੇ 50 ਸਾਲ ਜ਼ਿੰਦਗੀ ਦੇ ਲੰਘ ਗਏ, ਇਹਦਾ ਮਤਲਬ 50 ਗੁਰਪੁਰਬ ਮਨਾ ਲਏ, 50 ਐਨਵਰਸਰੀਆਂ ਮਨਾ ਲਈਆਂ ਅਸੀਂ। ਅਤੇ ਗੁਰੂ ਪਿਆਰਿਓ, ਉਹ ਸੱਜਣ ਤੇ ਸਾਡੇ ਨਾਲੋਂ ਕਈ ਹਿੱਸੇ ਚੰਗਾ ਹੈ। ਇਹ ਕੁਦਰਤੀ ਨਾ ਕਈ ਵਾਰੀ ਅਸੀਂ ਇਹੋ ਜਿਹੇ ਕਿਤਾਬ ਰੱਖੇ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਖਸ਼ ਕੇ ਗੱਲ ਨਾ ਲਾ ਲਿਆ, ਉਹਨਾਂ ਨੂੰ ਹਾਲੇ ਵੀ ਨਹੀਂ ਅਸੀਂ ਬਖਸ਼ਿਆ। ਕਈ ਵਾਰੀ ਤੁਸੀਂ ਇਹ ਸੁਣਿਆ ਹੋਣਾ ਵੀ ਕੋਈ ਕੀਰਤਨੀਆਂ ਜਾਂ ਕੋਈ ਆਪਸ 'ਚ ਕੋਈ ਇਹੋ ਜਿਹੀ ਗੱਲ ਹੋ ਜਾਵੇ। ਵੇਖੋ ਇਹ ਮਨੁੱਖ ਹੈ, ਪਤਾ ਨਹੀਂ ਕਿੱਥੇ ਕੋਈ ਤਿਲਕ ਜਾਵੇ, ਕੋਈ ਗਲਤੀ ਹੋ ਜਾਵੇ, ਅਸੀਂ ਇੱਕ ਮਿੰਟ ਲੈਣੇ ਆ। ਸੱਤਾ ਬਲਵੰਡ ਹੈ, ਸੱਤਾ ਬਲਵੰਡ ਬਣਨਾ ਕਿਤੇ ਸੌਖਾ ਹੈ? ਜਿਨ੍ਹਾਂ ਦੀਆਂ 8 ਪੌੜੀਆਂ ਰਾਏ ਬਲਵੰਡ ਕੀ ਵਾਰ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਵਾਰ ਰਾਮਕਲੀ ਦੀ ਵਾਰ 'ਚ ਬੈਠੀਆਂ ਨੇ, ਸਾਡਾ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਦਾ, ਸੱਤੇ ਬਲਵੰਡ ਦੇ ਪੈਰਾਂ 'ਚ ਵੀ ਸਿਰ ਝੁਕਦਾ, ਕਿਉਂਕਿ ਉਹ ਦੋ ਸਿੱਖ ਬਾਣੀ ਦੇ ਰੂਪ 'ਚ ਬੈਠੇ ਨੇ ਸਾਡੇ ਕੋਲ, ਜਿਨ੍ਹਾਂ ਨੂੰ ਗੁਰੂ ਨੇ ਤੇ ਬਖਸ਼ ਦਿੱਤਾ, ਪਰ ਸਾਡੇ ਸਮਾਜ ਨੇ ਹਾਲੇ ਵੀ ਨਹੀਂ ਬਖਸ਼ਿਆ। ਅਸੀਂ ਹਾਲੇ ਵੀ ਇੱਕ ਮਿੰਟ ਲਾਉਂਦੇ ਹਾਂ ਟੈਗ ਲਾਉਣ ਲੱਗੇ, ਇਹ ਤਾਂ ਸੱਤਾ ਬਲਵੰਡ ਬਣ ਗਏ ਨੇ। ਜਿਹੜਾ ਇੰਨੀ ਗੱਲ ਕਵੇ ਉਹਦਾ ਸ਼ੁਕਰਾਨਾ ਕਰਿਆ ਕਰੋ, ਸੱਤਾ ਬਲਵੰਡ ਮੰਨਣਾ ਤਾਂ ਬੜਾ ਹੀ ਔਖਾ। ਜਿਨ੍ਹਾਂ ਨੇ ਰਬਾਬ ਫੜ ਕੇ ਫਿਰ ਪੰਜ ਗੁਰੂਆਂ ਦੀ ਸਿਫਤ ਗਾਈ,
ਤੇ ਮੇਰੇ ਪਾਤਸ਼ਾਹ ਨੂੰ ਇੰਨੇ ਸਿਫਤ ਚੰਗੀ ਲੱਗੀ ਬਾਣੀ ਚ ਦਰਜ ਕਰ ਦਿੱਤੀ। ਉਸ ਸੱਜਣ ਨੇ ਇੱਕੋ ਹੀ ਸ਼ਬਦ ਸੁਣਿਆ, ਉਜਲ ਗਿਹਾ ਚਿਲਕਣਾ ਘੁੱਟ ਕਾਲੜੀ ਮਾ, ਇੱਕੋ ਹੀ ਸ਼ਬਦ ਸੁਣਿਆ, ਠੱਗ ਤੋਂ ਸੱਜਣ ਬਣ ਗਿਆ। ਗੁਰੂ ਅਰਜਨ ਦੇ ਪਾਤਸ਼ਾਹ ਕਹਿੰਦੇ ਭਲਿਓ, ਗੁਰੂ ਨਾਨਕ ਦੀ ਵਡਿਆਈ ਐਡੀ ਵੱਡੀ ਜੇ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰਿਹਾ, ਕਰੋੜਾਂ ਅਪਰਾਧ ਕਮਾਉਣ ਵਾਲੇ ਸੱਜਣ ਠੱਗ ਵਰਗੇ ਭਾਈ ਸੱਜਣ ਬਣ ਗਏ, ਤੂੰ ਗੁਰੂ ਦੀ ਸਿਫਤ ਕਰੀ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਗੁਰੂ ਸੁਣ ਲਿਆ ਪੇਖ ਲਿਆ, ਸਮਾਂ ਮੇਰਾ ਸਮਾਪਤ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸਾਹਿਬ ਕਹਿੰਦੇ ਜਿਹਨੇ ਗੁਰੂ ਨੂੰ ਸੁਣ ਲਿਆ ਪੇਖ ਲਿਆ, ਸੇ ਫਿਰ ਗਰਵਾਸ ਨਾ ਪੜਿਆ ਰੇ। ਅੱਜ ਜ਼ਰੂਰਤ ਹੈ ਸਾਨੂੰ ਗੁਰੂ ਨਾਨਕ ਨੂੰ ਸੁਣਨ ਦੀ, ਸੁਣ ਕੇ ਗੁਰੂ ਦੇ ਸ਼ਬਦਾਂ 'ਚੋਂ ਦਰਸ਼ਨ ਕਰਨ ਦੀ। ਸਾਡੀ ਸਭ ਤੋਂ ਵੱਡੀ ਘਾਟ ਇਹੀ ਹੈ, ਅਸੀਂ ਸੁਣਦੇ ਵੀ ਨਹੀਂ, ਦਰਸ਼ਨ ਕਰਨ ਕਿਤੇ ਨਾ ਕਿਤੇ ਆ ਜਾਂਦੇ ਹਾਂ, ਪਰ ਜਿਹੜੀ ਸਾਡੀ ਪੰਥਕ ਅਰਦਾਸ ਹੈ ਉਹਦੇ ਵਿੱਚ ਬਕਾਇਦਾ ਇਹ ਸ਼ਬਦ ਅਸੀਂ ਧਿਆਨ ਨਹੀਂ ਨਾ ਦਈਏ ਤਾਂ ਸਾਡਾ ਆਪਣਾ ਅਵਿਸਲਾਪਨ ਹੈ। ਕਿਹਾ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਕਿ ਪਾਠ ਦੀਦਾਰ ਦਾ, ਪਾਠ ਦੀਦਾਰ ਕਿਹਾ ਜੋ ਭਾਈ ਸਾਹਿਬ ਜੀ ਹੁਣੇ ਕਹਿ ਕੇ ਹਟਿਆ, ਕਿ ਗੁਰੂ ਦੇ ਦਰਸ਼ਨ ਕਰਨੇ ਆ ਅਤੇ ਬਾਣੀ ਦੇ ਰਾਹੀਂ ਦਰਸ਼ਨ ਹੋਣੇ ਆ, ਸ਼ਬਦ ਦੇ ਰਾਹੀਂ। ਜੋ ਜਪਜੀ ਸਾਹਿਬ ਸਾਡਾ ਪਹਿਲਾ ਲੈਸਨ ਹੈ ਅੰਮ੍ਰਿਤ ਵੇਲੇ ਦਾ, ਉਹਦੇ 'ਚ ਸਾਹਿਬ ਜੀ ਕਹਿ ਰਹੇ ਸੁਣਿਆ ਮੰਨਿਆ ਮਨ ਕੀਤਾ ਭਾਉ, ਸੁਣ ਕੇ ਮੰਨ ਲੈ ਅੰਦਰ ਭਾਵਨਾ ਪੈਦਾ ਹੋ ਜਾਵੇ, ਅੰਤਰਗਤ ਤੀਰਥ ਬਣਦਾ, ਫਿਰ ਅੰਦਰਲੇ ਤੀਰਥ 'ਚ ਨਾਵੀਂ। ਸੋ ਇਹ ਗੁਰੂ ਨਾਨਕ ਸਾਹਿਬ ਜੀ ਦੇ ਅਸੀਂ ਦਰਸ਼ਨ ਕਰਨੇ ਨੂੰ ਆਉਣ ਵਾਲੇ 550 ਸਾਲ ਵਿੱਚ ਆਪਾਂ ਵੱਧ ਤੋਂ ਵੱਧ ਇਹ ਵੇਖਣਾ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਕਿੰਨੇ ਦਰਸ਼ਨ ਕਰ ਪਾਏ। ਭਾਈ ਸਾਹਿਬ ਨੂੰ ਗੁਰੂ ਘਰ ਦੇ ਕੀਰਤਨੀਏ, ਗੁਰੂ ਘਰ ਦੇ ਵਜ਼ੀਰਾਂ ਨੂੰ ਆ ਕੇ ਦੱਸੀਏ ਭਾਈ ਸਾਹਿਬ ਜੀ ਮੇਰਾ ਨਾਮ ਲਿਖੋ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਇੱਕ ਓਂਕਾਰ ਤੋਂ ਲੈ ਕੇ 18, 10, 20 ਤੱਕ ਦਰਸ਼ਨ ਕਰ ਲਏ, ਮੈਂ ਇੱਕ ਵਾਰੀ ਕੀਤੇ, ਮੈਂ ਦੋ ਵਾਰੀ ਕੀਤੇ, ਕੋਈ ਦੱਸੇ ਮੈਂ ਜਿੰਨੀ ਨਾਮ ਧਿਆਇਆ ਗਏ ਬਿਸ਼ਕਤ ਕਾਲ ਤੱਕ, ਜਪਜੀ ਸਾਹਿਬ ਦੇ 550 ਪਾਠ ਕਰਕੇ ਗੁਰੂ ਨਾਨਕ ਦੇ ਦਰਸ਼ਨ ਕਰ ਲਏ, ਆ ਕੇ ਦੱਸਿਓ ਮੈਂ ਇੰਨਾ ਮੂਲ ਮੰਤਰ ਕਰ ਲਿਆ, ਆਹ ਦਰਸ਼ਨ ਨੇ। ਇਹ ਦਰਸ਼ਨ ਜਦੋਂ ਕਰਾਂਗੇ ਫਿਰ ਸਿਫਤੀ ਗੰਢ ਪਵੇ ਉਸ ਮਾਲਕ ਦੇ ਨਾਲ, ਨਿਰੰਕਾਰ ਦੇ ਨਾਲ ਗੰਢ ਸਿਫਤ ਦੀ ਪੈ ਜਾਵੇਗੀ, ਫਿਰ ਗੁਰੂ ਨਾਨਕ ਦਾ ਗੁਰਪੁਰਬ ਸਾਡਾ ਮਨਾਇਆ ਹੋਇਆ ਸਫਲਾ ਹੋ ਜਾਵੇਗਾ। ਗੁਰੂ ਨਾਨਕ ਨੇ ਸੱਚ ਦਾ ਉਪਦੇਸ਼ ਦਿੱਤਾ, ਉਪਦੇਸ਼ ਸ਼ਬਦ ਦਾ ਹੀ ਹੋਕਾ ਦਿੱਤਾ, ਉਸੇ ਸ਼ਬਦ ਤੋਂ ਅਸੀਂ ਦੂਰ ਨਾ ਜਾਈਏ। ਉਹ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ 239 ਸਾਲ ਦੀ ਕਮਾਈ ਕਰਕੇ ਸਾਡੀ ਝੋਲੀ 'ਚ ਪਾਇਆ, 239 ਸਾਲ ਲੱਗੇ ਨੇ ਇਸ ਕਮਾਈ ਨੂੰ, ਫਿਰ ਸਾਡੀ ਝੋਲੀ 'ਚ ਇਹ ਸ਼ਬਦ ਗੁਰੂ ਪਾਇਆ, ਅਸੀਂ ਸ਼ਬਦ ਗੁਰੂ ਦੇ ਲੜ ਲੱਗ ਕੇ ਵੱਧ ਤੋਂ ਵੱਧ ਬਾਣੀ ਨਾਲ ਪੜ੍ਹ ਕੇ ਬਾਣੀ ਨਾਲ ਜੁੜ ਕੇ ਫਿਰ ਆਪਣੇ ਅੰਦਰਲੇ ਵਿਕਾਰਾਂ ਨੂੰ ਮਾਰ ਸਕਦੇ ਹਾਂ, ਫਿਰ ਆਪਣੇ ਅੰਦਰਲੇ ਹਉਮੈ ਨੂੰ ਅਸੀਂ ਮਾਰ ਸਕਦੇ ਹਾਂ। ਵੈਸੇ ਤਾਂ ਭਾਈ ਸਾਹਿਬ ਜੀ ਰੰਗ ਤੋਂ ਇਹ ਵੀ ਬੇਨਤੀ ਹੁਕਮ ਆਇਆ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਿਹਾੜਾ ਮਨਾਈਏ ਜਾਂ ਗੁਰਪੁਰਬ ਮਨਾਈਏ। ਜੋਤ ਕੋਹਾ ਜੁਗਤ ਸਾਹੇ ਸਹਿ ਕਾਇਆ ਫਿਰ ਪਲਟੀ ਹੈ, ਜਦੋਂ ਗੁਰੂ ਦੀ ਗੱਲ ਹੋ ਗਈ, ਗੁਰੂ ਦੀ ਵਡਿਆਈ ਹੋ ਗਈ, ਉਹ ਚਾਹੇ ਅਸੀਂ ਗੁਰਪੁਰਬ ਦੇ ਰੂਪ 'ਚ ਕਰ ਲਈਏ, ਚਾਹੇ ਸ਼ਹੀਦੀ ਦਿਹਾੜੀ 'ਚ ਕਰ ਲਈਏ, ਕਰਨਾ ਕੀ ਹੈ, ਵੱਡੇ ਕੀਆਂ ਵਡਿਆਈਆਂ, ਉਸ ਵੱਡੇ ਦੀਆਂ ਵਡਿਆਈਆਂ ਨੇ, ਕਰਨਾ ਕੀ ਹੈ, ਸਤਿਗੁਰ ਵੱਡਾ ਕਰ ਸਲਾਹੀਏ, ਗੁਰੂ ਨੂੰ ਵੱਡਾ ਕਰਕੇ ਸਲਾਹੀਏ। ਕਿ ਕਿਉਂਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੈ, ਇਹ ਵੀ ਗੁਰੂ ਨਾਨਕ ਦੇ ਪ੍ਰਚਾਰ ਤੋਂ ਪਰਾਂ ਨਹੀਂ ਹੈ। ਮੈਂ ਬੇਨਤੀ ਕਰਦਾ ਹੁਣ ਤਕਰੀਬਨ ਇਹ ਕਹਿੰਦਾ ਹੁੰਦਾ ਕਿ 3 ਤਰ੍ਹਾਂ ਦਾ ਪ੍ਰਚਾਰ ਗੁਰੂ ਨਾਨਕ ਸਾਹਿਬ ਨੇ ਕੀਤਾ, ਅਪੀਲ 'ਚ, ਦਲੀਲ 'ਚ, ਸ਼ਮਸ਼ੀਰ 'ਚ, 4 ਪਾਤਸ਼ਾਹ ਤੱਕ ਡੋਰ ਟੂ ਡੋਰ ਅਪੀਲ ਚੱਲਦੀ ਰਹੀ, 5ਵੇਂ ਪਾਤਸ਼ਾਹ ਨੇ 33 ਤਵੀ 'ਤੇ ਬੈਠ ਕੇ ਦਲੀਲ ਦਿੱਤੀ ਹੈ, ਫਿਰ 6ਵੇਂ ਪਾਤਸ਼ਾਹ ਨੇ ਸ਼ਮਸ਼ੀਰ ਪਕੜੀ ਹੈ, 7ਵੇਂ ਪਾਤਸ਼ਾਹ ਫਿਰ 2200 ਘੋੜਸਵਾਰ ਨਾਲ ਰੱਖ ਕੇ ਅਪੀਲ ਕਰਦੇ ਨੇ, ਕੇਵਲ ਪ੍ਰਚਾਰ, 8ਵੇਂ ਪਾਤਸ਼ਾਹ ਫਿਰ ਪ੍ਰਚਾਰ ਕਰਦੇ ਹੈ, ਕੀਰਤਪੁਰ ਤੋਂ ਲੈ ਕੇ ਦਿੱਲੀ ਦੀ ਧਰਤੀ ਤੱਕ ਪ੍ਰਚਾਰ ਕਰਦੇ ਜਾਂਦੇ ਹੈ, ਕਿਤੇ ਕੋੜੀਆਂ ਦਾ ਕੋਟ ਦੂਰ ਕਰਦੇ ਜਾਂਦੇ ਹੈ, ਕਿਤੇ ਗੁੰਗਿਆਂ ਨੂੰ ਜ਼ਬਾਨ ਦਿੰਦੇ ਜਾਂਦੇ ਹੈ। ਉਹਦੇ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ ਧਰਮ ਬਚਾਉਣ ਵਾਸਤੇ ਜੇ ਦਲੀਲ ਵੀ ਦੇਣੀ ਪਵੇ ਆਪਣਾ ਸਿਰ ਵੀ ਕਲਮ ਕਲਾ ਕਰਾਉਣਾ ਪੈ ਸਕਦਾ, ਫਿਰ ਦਲੀਲ ਦਿੱਤੀ,
फिर शमशीर कलगीधर पातशाह ने फड़ी, 14 जंगा लड़िया, 14 जंगा लड़ के सानू खालसा मेरो रूप है खास, खालसे में हो करो निवास दीदार दिती है।